हेलो दोस्तों, बहुत बहुत स्वागत है जी थोड़ा थोड़े अपने चैनल स्किजा ट्यूशन च। तो नैक्सट क्लास जी पटवारी दी स्टार्ट हो चुकी है। तो नैक्सट क्लास दे विच बहुत बहुत स्वागत है जी थोड़ा सारे दा। तो सारे स्टूडेंट नू ग्रुप दे विच भी दस्सिओ कि क्लास जी अपनी स्टार्ट हो चुकी है। तो स्टार्ट करते हैं जी आप। डेली थोड़ी क्लास हुंदी है जी पूरे 2 बजे, डेली 2 बजे थोड़ी क्लास हुंदी है। टाइम नोट रखो जी सारे स्टूडेंट, 2 PM ते थोड़ी क्लास हुंदी है डेली 2 बजे। तो देखो अज आपां करांगे, थोनू मैं कहा सी ना आपां स्टार्ट करांगे पंजाब दे कल्चर ते हिस्टरी नू लैके। तो मैं थोनू कहा सी पंजाब दे कल्चर नू लैके ते हिस्टरी नू लैके आपां क्लासेस स्टार्ट करांगे। तो अज अपनी क्लास है जी पंजाब कल्चर ते हिस्टरी दी, ठीक है। तो ध्यान नाल सुनियो सारे स्टूडेंट, तो स्टार्ट करते हैं आप। क्लास नंबर आज अपनी 6 है, 5 क्लासा हो चुकी हैं। जिहड़े स्टूडेंट ने नहीं देखिया जरूर देखो जी। देखो स्टार्ट करते हैं आज आप बहुत शुरुआती ते बेसिक तो। देखो सारे स्टूडेंट क्लास डेली आया करो क्लास दे विच। तो देखो पहला की है कि पंजाब की उत्पत्ति कदों हुई, 1 नवंबर 1966 दे विच कदों हुई, 1 नवंबर 1966। तो राजधानी की है पंजाब की, चंडीगढ़ है, ठीक है। जे आपां इहदियां सीमावां दी हद करिए, गल करिए सीमावां दी, तां सीमावां इहदियां मतलब जिहड़े इहदे बॉर्डरस है, जिहड़े इहदे बॉर्डरस है उहनां दी गल करिए, तां जिहड़ी अंतरराष्ट्रीय बॉर्डर है, इंटरनेशनल बॉर्डर है, वह पाकिस्तान नाल है। जिहड़े राष्ट्रीय है वह जम्मू कश्मीर नाल है, हिमाचल प्रदेश, हरियाणा अते राजस्थान, ठीक है। जे आपां इंटरनेशनल बॉर्डर की गल करिए तां पाकिस्तान नाल लगदा इहदा बॉर्डर पंजाब दा। जे आप राष्ट्रीय की गल करिए जम्मू कश्मीर दे नाल, हिमाचल प्रदेश दे नाल, हरियाणा दे नाल ते राजस्थान दे नाल, 4 सूबे दे नाल लगदा जी, ठीक है। तो नैक्सट गल करिए, सारे नोट्स बनाते जाओ, लिखते जाओ सारे टॉपिक, मतलब बहुत ही इंपॉर्टेंट है ये वाला। नैक्सट है राजपशु, राजपशु केड़ा पंजाब दा काला हिरन, केड़ा जी काला हिरन। तो राजपंछी केड़ा अपने पंजाब दा बाज, केड़ा बाज। पंजाब दा पहला मुख्यमंत्री कौन सी, डॉक्टर गोपी चंद भार्गव जी सीगे, डॉक्टर गोपी चंद भार्गव जी पंजाब दे पहले मुख्यमंत्री सी। पैपसू बारे तुसी सारे चंगी तरह जानते हो, पैपसू दा पहला मुख्यमंत्री ज्ञान सिंह राड़ेवाला जी पैपसू दे पहले मुख्यमंत्री सी। ते पंजाब दा पहला मुख जज कौन सी, पहला मुख जज तो कौन सी, जस्टिस राम लाल, कौन सी, जस्टिस राम लाल जी सीगे। जे आप राज दरख्त की गल करिए शीशम जिन्हों कहते हैं टाली, शीशम जिन्हों कहते हैं टाली। नैक्सट जे पहले सैक्टरीएट की गल करिए, सैक्टरीएट सच्चे सैक्टरीएट है, ये की है चंडीगढ़, ठीक है, जिहड़ी इहदी की है राजधानी, ठीक है, ये की है सैक्टरीएट, राजधानी इहदी चंडीगढ़ है जी। नैक्सट देखो उच्च अदालत पंजाब ते हरियाणा हाई कोर्ट है, क्योंकि देखो पंजाब दी ते हरियाणा दी सेम हाई कोर्ट है, जिहड़ी कित्थे है, इहदी राजधानी दे विच ही है चंडीगढ़। जे आपां गल करिए राज भाषा दी तां उह है जी अपनी पंजाबी, जे आपां राज भाषा दी गल करिए उह है जी पंजाबी। जे जल जीव दी गल करिए, जल जीव किहड़ा है, इंडस रिवर डॉल्फिन, आ इंपोर्टेंट क्वेश्चन है, ठीक है, इंडस रिवर डॉल्फिन, इंडस रिवर डॉल्फिन, ये अपना पंजाब का जल जीव है। पंजाब का पहला राजपाल कौन सी, जिन्हों आप गवर्नर कहने हैं, चंदू लाल माधव लाल त्रिवेदी जी, ठीक है। जे पैपसू के पहले राज प्रमुख की गल करिए पटियाला का महाराजा यादविंदर सिंह जी सी। वर्तमान कौन है राजपाल गवर्नर, ये तो बहुत बार थोनों मैं करवाता, VP सिंह बदनौर जी है, तो VP सिंह बदनौर जी वर्तमान है। वर्तमान स्पीकर कौन है, राणा KP सिंह जी, ये अपने वर्तमान स्पीकर है। तो वर्तमान उप स्पीकर कौन है विधानसभा दे, अजैब सिंह पट्टी जी, कौन है, अजैब सिंह जी। SGPC का वर्तमान प्रधान कौन है, बीबी जगीर कौर जी है SGPC के वर्तमान प्रधान। नैक्सट लोकपाल है जेडे पंजाब दे, वो कौन है जी, जस्टिस रिटायर्ड VK शर्मा जी, ये इंपॉर्टेंट क्वेश्चन है, जस्टिस VK शर्मा जी, ये अपने लोकपाल है पंजाब दे। नैक्सट सिख गुरुद्वारा प्रबंधक कमेटी SGPC का पहला प्रधान कौन सी, वेरी मोस्ट इंपोर्टेंट क्वेश्चन, सुंदर सिंह मजीठा, वेरी मोस्ट इंपोर्टेंट क्वेश्चन, सुंदर सिंह मजीठा जी SGPC के पहले प्रधान सी, ठीक है। नैक्सट देखो
ਉਦੋਂ ਬਾਅਦ ਦੇਖੋ ਪਹਿਲੇ ਪ੍ਰਧਾਨ ਤਾਂ ਸੁੰਦਰ ਸਿੰਘ ਮਜੀਠਾ ਜੀ ਸੀਗੇ, ਤੇ ਬਾਬਾ ਖੜਕ ਸਿੰਘ ਜੀ ਕਦੋਂ ਸੀ? ਸਿੱਖ ਗੁਰਦੁਆਰਾ ਐਕਟ 1925 ਲਾਗੂ ਹੋਣ ਤੋਂ ਬਾਅਦ ਕੌਣ ਬਣੇ ਸੀ? ਬਾਬਾ ਖੜਕ ਸਿੰਘ ਜੀ, ਠੀਕ ਹੈ। ਵਰਤਮਾਨ ਮੁੱਖ ਮੰਤਰੀ ਤੁਹਾਨੂੰ ਪਤਾ ਹੀ ਹੈ, ਕੈਪਟਨ ਅਮਰਿੰਦਰ ਸਿੰਘ ਜੀ ਹੈ। ਨੈਕਸਟ ਦੇਖੋ, ਦੇਖੋ ਇਹ ਸੀ ਆਪਣੀ, ਇਹਦੇ ਬਾਅਦ ਆਪਾਂ ਕਰੰਟ ਕਰਦੇ ਹਾਂ, ਇਹ ਸੀ ਆਪਣੀ ਪੰਜਾਬ ਦੀ ਨੌਲੇਜ, ਠੀਕ ਹੈ, ਬਿਲਕੁਲ ਬੇਸਿਕ ਨੌਲੇਜ। ਇਹਦੂ ਅੱਗੇ ਵੀ ਕਰਾਂਗੇ ਆਪਾਂ, ਲੇਕਿਨ ਅੱਜ ਸ਼ੁਰੂਆਤ ਕੀਤੀ ਹੈ ਪੰਜਾਬ ਕਲਚਰ ਅਤੇ ਹਿਸਟਰੀ ਦੀ। ਤੁਹਾਨੂੰ ਇੱਕ ਵਾਰ ਮੈਂ ਫਿਰ ਪੜ੍ਹਾ ਦਿੰਦਾ ਦੁਬਾਰਾ, ਸਾਰੇ ਸਟੂਡੈਂਟ ਚੰਗੀ ਤਰ੍ਹਾਂ ਦੇਖ ਲਿਓ, ਇੱਕ ਵਾਰ ਰਿਵੀਜ਼ਨ ਫਿਰ ਕਰਾ ਦਿੰਦਾ, ਚੰਗੀ ਤਰ੍ਹਾਂ ਦੇਖ ਲਓ ਸਾਰੇ ਸਟੂਡੈਂਟ ਕਿ ਉਤਪਤੀ ਕਦੋਂ ਹੋਈ ਪੰਜਾਬ ਦੀ। 1 ਨਵੰਬਰ 1966 ਦੇ ਵਿੱਚ, ਠੀਕ ਹੈ। ਅਤੇ ਜੇ ਆਪਾਂ ਗੱਲ ਕਰੀਏ ਤਾਂ ਇਹਦੀ ਰਾਜਧਾਨੀ ਕਿਹੜੀ ਹੈ? ਚੰਡੀਗੜ੍ਹ, ਠੀਕ ਹੈ। ਜੇ ਬਾਰਡਰਸ ਦੀ ਗੱਲ ਕਰੀਏ ਤਾਂ ਇੰਟਰਨੈਸ਼ਨਲ ਬਾਰਡਰ ਕਿਹੜਾ? ਪਾਕਿਸਤਾਨ ਨਾਲ ਲੱਗਦਾ। ਵੈਸੇ ਰਾਸ਼ਟਰੀ ਜੰਮੂ ਕਸ਼ਮੀਰ, ਹਰਿਆਣਾ, ਹਿਮਾਚਲ ਅਤੇ ਰਾਜਸਥਾਨ। ਜੰਮੂ ਕਸ਼ਮੀਰ, ਹਰਿਆਣਾ, ਹਿਮਾਚਲ ਅਤੇ ਰਾਜਸਥਾਨ, ਠੀਕ ਹੈ। ਇਹ ਪਹਿਲਾ ਜਿਹੜਾ ਪੇਜ ਆਪਾਂ ਕੀਤਾ। ਨੈਕਸਟ ਪੇਜ 'ਤੇ ਚੱਲਦੇ ਹਾਂ, ਦੇਖੋ ਨੈਕਸਟ ਪੇਜ। ਜੇ ਆਪਾਂ ਗੱਲ ਕਰੀਏ ਰਾਜ ਪਸ਼ੂ ਦੀ, ਜੇ ਆਪਾਂ ਗੱਲ ਕਰੀਏ ਰਾਜ ਪਸ਼ੂ ਦੀ ਤਾਂ ਉਹ ਕੀ ਹੈ ਜੀ? ਕਾਲਾ ਹਿਰਨ। ਪੰਛੀ ਦੀ ਗੱਲ ਕਰੀਏ ਤਾਂ ਬਾਜ਼। ਪਹਿਲਾ ਮੁੱਖ ਮੰਤਰੀ ਪੰਜਾਬ ਦਾ ਗੋਪੀਨੰਦ ਭਾਰਗਵ ਜੀ ਹੈ, ਗੋਪੀ ਚੰਦ ਭਾਰਗਵ ਜੀ। ਅਤੇ ਪੈਪਸੂ ਦਾ ਪਹਿਲਾ ਮੁੱਖ ਮੰਤਰੀ ਗਿਆਨ ਸਿੰਘ ਜੀ ਹੈ। ਪਹਿਲਾ ਮੁੱਖ ਜੱਜ ਕੌਣ ਸੀ? ਰਾਮ ਲਾਲ ਜੀ। ਰਾਜ ਦਰਖਤ ਕੌਣ ਹੈ? ਟਾਹਲੀ, ਜਿਹਨੂੰ ਸ਼ੀਸ਼ਮ ਕਹਿੰਦੇ ਆ। ਸੈਕਟਰੀਏਟ ਕੀ ਹੈ? ਚੰਡੀਗੜ੍ਹ। ਉੱਚ ਅਦਾਲਤ ਕਿੱਥੇ ਹੈ? ਹਰਿਆਣਾ ਪੰਜਾਬ ਦੀ ਇਕੱਠੀ ਹੈ, ਚੰਡੀਗੜ੍ਹ ਵਿਖੇ, ਠੀਕ ਹੈ। ਨੈਕਸਟ ਦੇਖੋ, ਯਾਦ ਤੁਸੀਂ ਇਸੇ ਵੀਡੀਓ 'ਚ ਕਰ ਲੈਣੇ ਆ ਸਾਰੇ ਪੁਆਇੰਟ, ਠੀਕ ਹੈ। ਰਾਜ ਭਾਸ਼ਾ ਕਿਹੜੀ ਹੈ? ਪੰਜਾਬੀ। ਰਾਜ ਦਾ ਜਲ ਜੀਵ ਕੀ ਹੈ? ਡੋਲਫਿਨ। ਪੰਜਾਬ ਦਾ ਪਹਿਲਾ ਰਾਜਪਾਲ ਕੌਣ ਸੀ? ਚੰਦੂ ਲਾਲ ਮਾਧਵ ਲਾਲ ਤ੍ਰਿਵੇਦੀ ਜੀ। ਪੈਪਸੂ ਦਾ ਕੌਣ ਸੀ? ਯਾਦਵਿੰਦਰ ਸਿੰਘ ਜੀ, ਪਟਿਆਲਾ ਦਾ ਮਹਾਰਾਜਾ। ਵਰਤਮਾਨ ਵੀਪੀ ਸਿੰਘ ਜੀ ਹੈ, ਸਪੀਕਰ ਕੇਪੀ ਸਿੰਘ ਜੀ ਹੈ, ਰਾਣਾ ਕੇਪੀ ਜੀ। ਅਜੈਬ ਸਿੰਘ ਜੀ ਹੈ, ਵਿਧਾਨ ਸਭਾ ਦੇ ਉਪ ਸਪੀਕਰ। SGPC ਦੇ ਪ੍ਰਧਾਨ ਕੌਣ ਹੈ? ਬੀਬੀ ਜਗੀਰ ਕੌਰ ਜੀ, ਠੀਕ ਹੈ, ਬਿਲਕੁਲ ਈਜ਼ੀ ਪੁਆਇੰਟ। ਲੋਕਪਾਲ ਕੌਣ ਹੈ ਭਾਰਤ ਦਾ? VK ਸ਼ਰਮਾ ਜੀ ਨੇ, ਜਸਟਿਸ। SGPC ਦਾ ਪਹਿਲਾ ਪ੍ਰਧਾਨ ਸਭ ਤੋਂ ਪਹਿਲਾਂ ਸੁੰਦਰ ਸਿੰਘ ਮਜੀਠਾ ਜੀ ਸੀ, ਜਦੋਂ ਸਿੱਖ ਗੁਰਦੁਆਰਾ ਐਕਟ ਲਾਗੂ ਹੋ ਗਿਆ ਉਸ ਤੋਂ ਬਾਅਦ ਬਾਬਾ ਖੜਕ ਸਿੰਘ ਜੀ ਬਣ ਗਏ। ਵਰਤਮਾਨ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ, ਠੀਕ ਹੈ। ਦੇਖੋ ਹੁਣ ਆਪਾਂ ਕਰਦੇ ਹਾਂ ਕਰੰਟ ਅਫੇਅਰ ਆਪਣੀ। ਦੇਖੋ ਕਰੰਟ ਅਫੇਅਰ 'ਚ ਕੀ ਕਿਹਾ, ਧਿਆਨ ਨਾਲ ਸੁਣ ਲਿਓ, ਠੀਕ ਹੈ। ਪਰਾਕਰਮ ਦਿਵਸ, ਪਰਾਕਰਮ ਦਿਵਸ, ਪਰਾਕਰਮ ਦਿਵਸ ਹੈ ਜਿਹੜਾ ਗੌਰਮੈਂਟ ਆਫ ਇੰਡੀਆ ਨੇ ਕਿਹਾ ਹੈ ਕਿ ਨੇਤਾ ਜੀ ਸੁਭਾਸ਼ ਚੰਦਰ ਬੋਸ ਜੀ ਦਾ ਜਿਹੜਾ ਜਨਮ ਦਿਨ ਹੋਊਗਾ ਉਹਨੂੰ ਮਨਾਇਆ ਜਾਊਗਾ ਪਰਾਕਰਮ ਦਿਵਸ, ਠੀਕ ਹੈ। ਤਾਂ ਉਹ ਕਿੰਨੀ ਤਰੀਕ ਨੂੰ ਮਨਾਇਆ ਜਾਊਗਾ? 23 ਜਨਵਰੀ ਨੂੰ। ਕਦੋਂ? 23 ਜਨਵਰੀ ਨੂੰ ਉਹਨਾਂ ਨੇ ਕਿਹਾ ਗੌਰਮੈਂਟ ਆਫ ਇੰਡੀਆ ਨੇ ਕਿ ਨੇਤਾ ਜੀ ਸੁਭਾਸ਼ ਚੰਦਰ ਬੋਸ ਜੀ ਦਾ ਜਿਹੜਾ ਬਰਥਡੇ ਹੋਊਗਾ ਉਹਨੂੰ ਭਾਰਤ ਸਰਕਾਰ ਪਰਾਕਰਮ ਦਿਵਸ ਮਨਾਊਗੀ। ਤਾਂ ਜਨਮ ਦਿਨ ਕਦੋਂ ਹੁੰਦਾ? ਨੇਤਾ ਜੀ ਸੁਭਾਸ਼ ਚੰਦਰ ਬੋਸ ਜੀ ਦਾ 23 ਜਨਵਰੀ ਨੂੰ ਹੁੰਦਾ। ਨੈਕਸਟ ਦੇਖੋ, ਕਿਹੜੀ ਸਟੇਟ ਗੌਰਮੈਂਟ ਹੈ ਜਿਹਨੇ ਅਨਾਊਂਸ ਕੀਤਾ ਕਿ ਹੋਰਟੀਕਲਚਰ ਡਿਵੈਲਪਮੈਂਟ ਮਿਸ਼ਨ ਲਾਗੂ ਕਰੂਗਾ ਆਪਣੇ ਸਟੇਟ ਦੇ ਵਿੱਚ? ਹੋਰਟੀਕਲਚਰ ਡਿਵੈਲਪਮੈਂਟ ਮਿਸ਼ਨ ਦਾ ਮਤਲਬ ਕੀ ਹੈ ਕਿ ਸਟੇਟ ਗੌਰਮੈਂਟ ਕੀ ਕਰੂਗੀ ਕਿ ਜਿਹੜੀਆਂ ਉਹਨਾਂ ਦੀਆਂ ਖਾਲੀ ਜ਼ਮੀਨਾਂ ਪਈਆਂ ਸਰਕਾਰੀ, ਉਹ ਜਿਹੜੀਆਂ ਕਿਸਾਨਾਂ ਨੂੰ 30 ਸਾਲਾਂ ਵਾਸਤੇ ਦੇ ਦੂਗੀ, ਉਹਦੇ ਵਿੱਚ ਉਹ ਕਹਿਣਗੇ ਹੋਰਟੀਕਲਚਰ ਕਰੋ, ਮਤਲਬ ਬਾਗਬਾਨੀ ਕਰੋ। ਤਾਂ ਕਿਹੜੀ ਸਟੇਟ ਹੈ ਇਹ? ਗੁਜਰਾਤ। ਕਿਹੜੀ ਸਟੇਟ ਹੈ ਜੀ ਇਹ? ਗੁਜਰਾਤ, ਠੀਕ ਹੈ। ਨੈਕਸਟ ਦੇਖੋ ਕਰੰਟ ਅਫੇਅਰ, ਕਰਨਾਟਕਾ ਦੇ ਚੀਫ ਮਿਨਿਸਟਰ ਹੈ BS ਯੇਦੁਰੱਪਾ ਜੀ, ਉਹਨਾਂ ਨੇ ਫਾਊਂਡੇਸ਼ਨ ਸਟੋਨ ਰੱਖਿਆ ਫਿਸ਼ਰੀਜ਼ ਦਾ, ਫਿਸ਼ਰੀਜ਼ ਹਾਰਬਰ ਦਾ। ਕਿਹੜੀ ਡਿਸਟ੍ਰਿਕਟ ਦੇ ਵਿੱਚ ਰੱਖਿਆ? ਆਪਦੀ ਕਰਨਾਟਕਾ ਦੀ ਇੱਕ ਡਿਸਟ੍ਰਿਕਟ ਹੈ, ਜ਼ਿਲ੍ਹਾ ਹੈ, ਕਿਹੜਾ? ਉਡੱਪੀ। ਉਡੱਪੀ ਦੇ ਵਿੱਚ ਰੱਖਿਆ, ਕੀ ਰੱਖਿਆ? ਫਿਸ਼ਰੀਜ਼ ਹਾਰਬਰ ਦਾ ਜਿਹੜਾ ਫਾਊਂਡੇਸ਼ਨ ਸਟੋਨ ਰੱਖਿਆ, ਮਤਲਬ ਉਹਦਾ ਨੀਂਹ ਪੱਥਰ ਰੱਖਿਆ। ਨੈਕਸਟ ਦੇਖੋ, ਕਿਹੜੀ ਸਟੇਟ ਇਹੋ ਜਿਹੀ ਹੈਗੀ ਹੈ ਜਿਹਨੇ ਕੀ ਕੀਤਾ, ਡਰੈਗਨ ਫਰੂਟ ਦਾ ਨਾਮ ਕੀ ਕਰ ਦਿੱਤਾ ਗਿਆ? ਟੂ ਡਿਸਾਈਡ ਟੂ ਰੀਨੇਮ ਡਰੈਗਨ ਫਰੂਟ ਟੂ ਕਲਾਮ, ਠੀਕ ਹੈ, ਕਮਾਲਮ, ਕਮਾਲਮ। ਕੀ ਨੇ? ਗੁਜਰਾਤ ਨੇ। ਗੁਜਰਾਤ ਨੇ ਕੀ ਕੀਤਾ? ਡਿਸਾਈਡ ਕੀਤਾ ਕਿ ਡਰੈਗਨ ਫਰੂਟ ਦਾ ਨਾਮ ਕੀ ਕਰ ਦੇਣਾ? ਕਮਾਲਮ। ਕੀ ਹੈ ਜੀ? ਗੁਜਰਾਤ, ਗੁਜਰਾਤ ਸਟੇਟ ਆ ਉਹ, ਠੀਕ ਹੈ। ਨੈਕਸਟ ਦੇਖੋ ਕਰੰਟ ਅਫੇਅਰ, ਨੈਕਸਟ DRDO ਡਿਫੈਂਸ, ਇਹਦੀ ਫੁੱਲ ਫੋਰਮ ਯਾਦ ਰੱਖੋ DRDO ਦੀ, ਡਿਫੈਂਸ ਰਿਸਰਚ ਡਿਵੈਲਪਮੈਂਟ ਔਰਗਨਾਈਜੇਸ਼ਨ। ਕੀ ਹੈ? ਡਿਫੈਂਸ ਰਿਸਰਚ ਡਿਵੈਲਪਮੈਂਟ ਔਰਗਨਾਈਜੇਸ਼ਨ। ਇਹਨੇ ਕੀ ਕੀਤਾ? ਆਪਣੀ ਮੋਟਰ ਬਾਈਕ ਹੈ ਜਿਹਦਾ ਨਾਮ ਕੀ ਹੈ? ਰਕਸ਼ਿਤਾ। ਜਿਹਦਾ ਨਾਮ ਕੀ ਹੈ? ਰਕਸ਼ਿਤਾ। ਉਹ ਕਿਹਨੂੰ ਦੇ ਦਿੱਤੀ ਹੈ? CRPF ਨੂੰ। CRPF ਜਿਹੜੀ ਆਪਣੀ ਜਵਾਨ ਹੈ ਨਾ, CRPF ਦੇ ਜਵਾਨ ਹੈ, ਉਹਨਾਂ ਨੂੰ ਆਪਦੀ ਜਿਹੜੀ ਐਂਬੂਲੈਂਸ ਬਾਈਕ ਹੈ ਉਹ ਰਕਸ਼ਿਤਾ ਦੇ ਦਿੱਤੀ। ਮਤਲਬ ਜਿਹੜੇ
ਸਥਾਨਾਂ ਤੇ CRPF ਦੇ ਜਵਾਨ ਕੀ ਕਰਦੇ ਨੇ, ਜਿਹੜੀ ਮਤਲਬ ਉੱਥੇ ਹੁੰਦੇ ਆ, ਤੁਹਾਨੂੰ ਪਤਾ ਹੀ ਹੈ ਉਹਨਾਂ ਦੀਆਂ ਡਿਊਟੀਆਂ ਲੱਗੀਆਂ ਹੁੰਦੀਆਂ ਹਿਮਾਚਲ ਹਿਮਾਲਿਆ ਦੇ ਉੱਪਰ, ਮਤਲਬ ਉੱਚੇ ਸਥਾਨਾਂ ਤੇ, ਉੱਥੇ ਜਿਹੜੀ ਐਂਬੂਲੈਂਸ ਨਹੀਂ ਜਾ ਸਕਦੀ, ਤਾਂ DRDO ਨੇ ਆਪਦੀ ਐਂਬੂਲੈਂਸ ਰਕਸ਼ਿਤਾ ਉਹਨਾਂ ਨੇ ਬਣਾਈ ਹੈ, ਜਿਹੜੀ ਬਾਈਕ ਹੈ ਮੋਟਰ ਬਾਈਕ ਦੀ, ਮੋਟਰਸਾਈਕਲ ਵਾਂਗੂ ਮੋਟਰ ਬਾਈਕ ਦੀ ਤਰ੍ਹਾਂ ਉਹ CRPF ਨੂੰ ਦੇ ਦਿੱਤੀ ਹੈ ਕਿ ਛੋਟੇ ਤੋਂ ਛੋਟੇ ਰਾਸਤਿਆਂ ਦੇ ਵਿੱਚ ਵੀ ਇਹਨੇ ਐਂਬੂਲੈਂਸ ਨੇ ਉਹਨਾਂ ਤੱਕ ਪਹੁੰਚ ਜਾਣਾ। ਨੈਕਸਟ ਹੈ ਆਪਣੇ ਯੂਨੀਅਨ ਮਿਨਿਸਟਰ ਹੈ ਜਿਹੜੇ ਹੈਲਥ ਮਿਨਿਸਟਰ ਹੈ ਡਾਕਟਰ ਹਰਸ਼ਵਰਧਨ ਜੀ। ਡਾਕਟਰ ਹਰਸ਼ਵਰਧਨ ਜੀ ਆਪਣੇ ਦੇਸ਼ ਦੇ ਹੈਲਥ ਮਿਨਿਸਟਰ ਹੈ। ਇਹਨਾਂ ਇਹ ਕਿੱਥੋਂ ਚੁਣ ਕੇ ਆਉਂਦੇ ਆ? ਦਿੱਲੀ ਤੋਂ, ਚਾਂਦਨੀ ਚੌਂਕ ਤੋਂ ਇਹਨਾਂ ਦੀ ਕੌਂਸਟੀਚੁਐਂਸੀ ਹੈ। ਇਹਨਾਂ ਨੇ ਕੀ ਕੀਤਾ, 148 ਸੈਸ਼ਨ ਕਾਹਦਾ, ਮਤਲਬ WHO ਦਾ, WHO ਦਾ 148th ਸੈਸ਼ਨ ਨੂੰ ਕੀ ਕੀਤਾ ਇਹਨਾਂ ਨੇ ਚੇਅਰ ਕੀਤਾ, ਮਤਲਬ ਉਹਦੇ ਵਿੱਚ ਗਏ ਆ ਇਹ ਵੀਡੀਓ ਕਾਨਫਰੰਸਿੰਗ ਦੇ ਨਾਲ। ਉਹਨਾਂ ਨੇ ਪੁੱਛਿਆ WHO ਵਰਲਡ ਹੈਲਥ ਔਰਗਨਾਈਜੇਸ਼ਨ ਦਾ ਹੈੱਡਕੁਆਟਰ ਕਿੱਥੇ ਹੈ, ਤਾਂ ਹੈੱਡਕੁਆਟਰ ਕਿੱਥੇ ਹੈ ਜੀ ਵਰਲਡ ਹੈਲਥ ਔਰਗਨਾਈਜੇਸ਼ਨ ਦਾ? ਜਨੇਵਾ ਦੇ ਵਿੱਚ ਹੈ, ਸਵਿਟਜ਼ਰਲੈਂਡ। ਠੀਕ ਹੈ, ਜਨੇਵਾ ਸਵਿਟਜ਼ਰਲੈਂਡ, ਆਪਸ਼ਨ ਨੰਬਰ ਏ ਬਿਲਕੁਲ ਰਾਈਟ ਹੈ, ਯਾਦ ਰੱਖਿਓ। ਮੋਸਟ ਇੰਪੋਰਟੈਂਟ ਹੈ ਜਨੇਵਾ ਸਵਿਟਜ਼ਰਲੈਂਡ ਵਰਲਡ ਹੈਲਥ ਔਰਗਨਾਈਜੇਸ਼ਨ, ਬਿਕੋਜ਼ ਹੁਣ ਤੁਹਾਨੂੰ ਪਤਾ ਹੀ ਹੈ ਕ੍ਰਾਈਸਿਸ ਕਰਕੇ ਵਰਲਡ ਹੈਲਥ ਔਰਗਨਾਈਜੇਸ਼ਨ ਪੂਰੀ ਚਰਚਾ ਦੇ ਵਿੱਚ ਹੈ, ਅਤੇ ਇਹਦਾ ਔਰਗਨਾਈਜੇਸ਼ਨ ਦਾ ਪੁੱਛਿਆ ਜਾ ਸਕਦਾ ਹੈੱਡਕੁਆਟਰ। ਨੈਕਸਟ ਕੀ ਹੈ, ਸੋਮਨਾਥ ਟੈਂਪਲ ਮੰਦਿਰ ਹੈ ਜਿਹੜਾ, ਉਹਦੇ ਟਰੱਸਟ ਦੇ ਜਿਹੜੇ ਚੇਅਰਮੈਨ ਕਿਹਨੂੰ ਬਣਾ ਦਿੱਤਾ ਗਿਆ? ਸੋਮਨਾਥ ਮੰਦਿਰ ਦੇ ਟਰੱਸਟ ਦੇ ਚੇਅਰਮੈਨ ਕਿਸ ਨੂੰ ਬਣਾ ਦਿੱਤਾ ਗਿਆ ਹੈ? ਨਰਿੰਦਰ ਮੋਦੀ ਜੀ ਨੂੰ ਬਣਾ ਦਿੱਤਾ ਗਿਆ, ਆਪਣੇ ਪ੍ਰਧਾਨ ਮੰਤਰੀ। ਦੇਖੋ, ਸੋਮਨਾਥ ਮੰਦਿਰ ਟਰੱਸਟ ਦੇ ਪਹਿਲਾਂ ਜਿਹੜੇ ਚੇਅਰਮੈਨ ਸੀ ਉਹ ਕੇਸ਼ੂਬਾਈ ਪਟੇਲ ਜੀ ਸੀ। ਕੌਣ ਸੀ? ਕੇਸ਼ੂਬਾਈ ਪਟੇਲ। ਬਟ ਕੇਸ਼ੂਬਾਈ ਪਟੇਲ ਜੀ ਦਾ ਲਾਸਟ ਈਅਰ ਨਿਧਨ ਹੋ ਗਿਆ, ਉਹਨਾਂ ਦੀ ਡੈਥ ਹੋ ਗਈ। ਉਹ ਗੁਜਰਾਤ ਦੇ CM ਹੁੰਦੇ ਸੀ ਕੇਸ਼ੂਬਾਈ ਪਟੇਲ, ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਇਹ ਜਿਹੜੀ ਸੀਟ ਵਿਹਲੀ ਪਈ ਸੀ ਸੋਮਨਾਥ ਮੰਦਿਰ ਦੇ ਚੇਅਰਮੈਨ ਦੀ, ਤਾਂ ਇਹ ਸੀਟ ਕਿਹਨੂੰ ਦੇ ਦਿੱਤੀ ਗਈ? ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਦੇ ਦਿੱਤੀ ਗਈ। ਠੀਕ ਹੈ, ਨੈਕਸਟ ਦੇਖੋ, ਦ ਟਾਸਕ ਫੋਰਸ ਸੈਟਅਪ ਟੂ ਟੇਕ ਅ ਰੀਲੁੱਕ ਟੂ ਦ ਏਜ ਆਫ ਮੈਰਿਜ ਫੋਰ ਵੂਮੈਨ ਹੈਜ਼ ਸਬਮਿਟਡ ਇਟਸ ਰਿਪੋਰਟ ਟੂ ਦ ਪ੍ਰਾਈਮ ਮਿਨਿਸਟਰ ਆਫਿਸ ਐਂਡ ਦ ਮਿਨਿਸਟਰੀ ਆਫ ਵੂਮੈਨ ਐਂਡ ਚਾਈਲਡ ਡਿਵੈਲਪਮੈਂਟ। ਹੂ ਇਜ਼ ਦ ਚੇਅਰਮੈਨ? ਦੇਖੋ, ਇੱਕ ਕਮੇਟੀ ਬਣੀ ਸੀ ਜਿਹਨੇ ਦੁਬਾਰਾ ਦੇਖੀ ਹੈ ਵੂਮੈਨ ਦੀ ਏਜ ਨੂੰ ਲੈ ਕੇ, ਆਪਦੀ ਰਿਪੋਰਟ ਦਿੱਤੀ ਹੈ PM ਮੋਦੀ ਦੇ ਆਫਿਸ ਦੇ ਵਿੱਚ, ਅਤੇ ਆਪਣੇ ਜਿਹੜੀ ਮਿਨਿਸਟਰੀ ਹੈ ਵੂਮੈਨ ਅਤੇ ਹੈਲਥ ਅਤੇ ਚਾਈਲਡ ਡਿਵੈਲਪਮੈਂਟ ਜਿਹੜੀ ਆਪਣੀ ਮਿਨਿਸਟਰੀ ਹੈ ਉਹਨੂੰ ਦਿੱਤੀ ਹੈ। ਤਾਂ ਉਸ ਜਿਹੜੀ ਕਮੇਟੀ ਦਾ ਚੇਅਰਮੈਨ ਕੌਣ ਸੀ? ਜਯਾ ਜੇਤਲੀ ਜੀ। ਉਸ ਕਮੇਟੀ ਦਾ ਚੇਅਰਮੈਨ ਕੌਣ ਸੀ? ਆਪਸ਼ਨ ਏ ਜਯਾ ਜੇਤਲੀ ਜੀ। ਕੌਣ ਸੀ? ਆਪਸ਼ਨ ਏ ਜਯਾ ਜੇਤਲੀ ਜੀ ਉਸ ਕਮੇਟੀ ਦੇ ਕੌਣ ਸੀਗੇ? ਚੇਅਰਮੈਨ ਸੀਗੇ। ਠੀਕ ਹੈ, ਤਾਂ ਇਹ ਸੀ ਆਪਣਾ ਅੱਜ ਦਾ ਲੈਕਚਰ। ਕਿਵੇਂ ਲੱਗਿਆ ਦੱਸਿਓ ਜ਼ਰੂਰ ਕਮੈਂਟ ਕਰਕੇ ਸਾਰੇ ਸਟੂਡੈਂਟ। ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਕੱਲ੍ਹ ਲੈਕਚਰ ਕੱਲ੍ਹ ਮਿਲਾਂਗੇ 2 ਵਜੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।